ਹੈਲੋ ਜ਼ਿੰਦਗੀ ਦਾ ਮਕਸਦ, ਜੀਵਨ ਦਾ ਉਦੇਸ਼ ਖੁਸ਼ ਹੋਣ ਨਾਲ ਹੀ ਨਹੀਂ ਹੋਣਾ ਚਾਹੀਦਾ। ਇਹ ਇੱਕ ਲਾਭਦਾਇਕ ਅਤੇ ਆਦਰਯੋਗ ਸੋਰਸ ਹੈਗਾ ਆ ਜ਼ਿੰਦਗੀ 'ਚ ਖੁਸ਼ ਰਹਿਣਾ। ਖੁਸ਼ ਰਹਿਣ ਨਾਲ ਜੀਵਨ ਚੰਗਾ ਬਿਤਾਇਆ ਜਾ ਸਕਦਾ ਹੈ। ਕੋਸ਼ਿਸ਼ ਅਤੇ ਹੌਸਲਾ ਹੀ ਕਾਫੀ ਨਹੀਂ ਹਨ। ਇਸ ਲਈ ਹਮੇਸ਼ਾ ਯਾਦ ਰੱਖੋ ਕਿ ਇਸ ਦਾ ਕਾਰਨ ਇਹ ਨਹੀਂ ਕਿ ਤੁਸੀਂ ਕਿਉਂ ਕਰ ਰਹੇ ਹੋ। ਆਪਣੇ ਆਪ ਨੂੰ ਬਿਜ਼ੀ ਰੱਖੋ ਅਤੇ ਯਾਦ ਕਰਾਉਂਦੇ ਰਹੋ, ਜੋ ਵੀ ਮੈਂ ਆਪਣੀ ਜ਼ਿੰਦਗੀ ਵਿੱਚ ਕਰ ਰਿਹਾ ਹਾਂ, ਇਹ ਮੈਂ ਇਸੇ ਹੀ ਕੰਮ ਲਈ ਮਿਹਨਤ ਕਰ ਰਿਹਾ ਹਾਂ। ਆਪਣੇ ਆਪ ਨੂੰ ਕਦੇ ਵੀ ਆਪਣੇ ਕੰਮਾਂ ਤੋਂ ਥਿੜਕਣ ਨਾ ਦਿਓ। ਜੇ ਅਸੀਂ ਦੇਖੀਏ ਤਾਂ ਲਾਈਫ ਦਾ ਪਰਪਜ਼ ਕੀ ਆ, B to D, ਜੇ ਅਸੀਂ ਸੋਚੀਏ ਬਰਥ ਤੋਂ ਮਰ ਜਾਣਾ, ਇਹ ਇੱਕ ਜ਼ਿੰਦਗੀ ਦਾ ਪਰਪਜ਼ ਨਹੀਂ ਹੈਗਾ। ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹਨ। ਜੋ ਕੁਝ ਜੇ ਤੁਸੀਂ ਕੁਛ ਵੱਖਰਾ ਕਰਨਾ ਚਾਹੁੰਦੇ ਜਾਂ ਵੱਖਰਾ ਬਣਨਾ ਚਾਹੁੰਦੇ ਹੋ, ਉਹ ਤੁਸੀਂ ਕਰ ਸਕਦੇ ਹੋ। ਆਪਣੇ ਆਪ 'ਤੇ ਭਰੋਸਾ ਰੱਖੋ, ਤੁਸੀਂ ਹਰ ਕੰਮ ਫਤਿਹ ਕਰ ਸਕਦੇ ਹੋ। ਤੁਹਾਨੂੰ ਬਦਲਣ ਲਈ ਕੀ ਕਰਨਾ ਚਾਹੀਦਾ ਹੈ? ਸਿਰਫ ਤੁਸੀਂ। ਤੁਹਾਨੂੰ ਬਦਲਣ ਲਈ ਕੀ ਕਰਨਾ ਚਾਹੀਦਾ? ਸਿਰਫ ਤੁਸੀਂ। ਜੇ ਤੁਸੀਂ ਆਪਣੇ ਵਿਸ਼ਵਾਸ ਦੇ ਵਿੱਚ ਪੱਕੇ ਹੋ ਤਾਂ ਤੁਸੀਂ ਹਰ ਕੰਮ ਕਰ ਸਕਦੇ ਹੋ। ਇਹ ਸੀ ਮੇਰੀ ਅੱਜ ਦੀ ਵੀਡੀਓ।